ਲਓ ਵੀ ਮਿੱਤਰੋ, ਹੋਰ ਸਾਰੀ ਠੀਕ ਠਾਕ ਹੋ, ਘੈਂਟ ਹੋ ਅਤੇ ਵਧੀਆ। ਲਓ ਜੀ ਮਿੱਤਰੋ, ਅੱਜ ਹੈਗਾ ਦੂਜਾ ਵਲੋਗ ਅਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਣਗੇ। ਅਤੇ ਹਰਮਨ ਸਾਡਾ ਫੇਰ ਨਹਾ ਰਿਹਾ ਸੀਗਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀਡੀਓ ਦੇ ਵਿੱਚ ਵੀ ਇਹਨੂੰ ਪਾਣੀ ਡੋਲਣ ਦਾ ਬਹੁਤ ਸ਼ੌਂਕ ਆ। ਸਾਹਮਣੇ ਦਿਖਾ ਦਿੰਦਾ, ਆਹ ਦੇਖੋ ਲੱਗਿਆ ਵਾ ਨਹਾਉਣ, ਹੁਣ ਨਹਾਉਣ ਲੱਗਿਆ ਵਾ ਅਤੇ ਪਾਣੀ ਬਹੁਤ ਡੋਲਦਾ ਇਹ। ਮੈਂ ਪਹਿਲਾਂ ਦੱਸਿਆ ਸੀਗਾ ਵੀਡੀਓ ਵਿੱਚ ਵੀ ਪਾਣੀ ਦਾ ਇਹਨੂੰ ਸ਼ੌਂਕ ਆ। ਆਹ ਦੇਖੋ ਉੱਪਰ ਪਾਉਂਦਾ, ਹੁਣ ਜਿਵੇਂ ਕਿ ਆਹ ਸਾਰਾ ਫਰਸ਼ ਆ ਸਾਰਾ ਗਿੱਲਾ ਕਰਤਾ ਇੱਥੋਂ, ਅਤੇ ਹੁਣ ਨਹਾਉਣ ਲੱਗਿਆ ਗਿਆ ਇਹਨੂੰ, ਅੱਧਾ ਘੰਟਾ ਹੋ ਗਿਆ ਨਹਾਉਂਦੇ ਨੂੰ। ਹਾਂ ਬਾਈ ਕਿੰਨੇ ਟਾਈਮ ਪਾਣੀ ਨਾ ਪਾਈ, ਫੋਨ 'ਤੇ ਪੈ ਜੂ, ਫੋਨ 'ਤੇ ਪੈ ਜੂ, ਕਿੰਨਾ ਨਾ ਲਿਆ ਹੈ, ਗਿੱਲੇ ਹੱਥ ਨਹੀਂ ਲਾਉਣੇ ਇਹਨੂੰ, ਨਾ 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 ਇਹ ਕੰਮ ਨਹੀਂ ਕਰਨਾ, ਚੱਲਣਾ ਲਿਆ। ਚਲੋ ਜੀ ਹੁਣ ਸਾਡਾ ਬੰਦਾ ਨਹਾ ਲਿਆ, ਚੱਲਿਆ ਹੁਣ ਆਪਣੇ ਮਗਰ ਮਗਰ, ਹੁਣ ਤੌਲੀ ਆ ਜਾਂ ਕਿਉਂ ਇਹਨਾਂ ਨੂੰ ਵੀ ਯਾਰ, ਆਪਾਂ ਰੋਜ਼ ਬਲੌਗ ਬਣਾਇਆ ਕਰਾਂਗੇ, ਸਾਰਿਆਂ ਨੂੰ ਦੱਸ ਦਈਏ ਸਾਡਾ ਰੋਜ਼ ਬਲੌਗ ਆਇਆ ਕਰੂ, ਜੇ ਕਿਤੇ ਕੰਮ ਹੋਇਆ ਕਰੂ ਨਾ ਫਿਰ ਅਸੀਂ ਬਲੌਗ ਨਹੀਂ ਬਣਾਇਆ ਕਰਦੇ, ਚੱਕ ਪਾ ਕੱਪੜੇ ਕੁਪੜਿਆਂ ਦੇ ਪਾ ਕੱਪੜੇ। ਅਤੇ ਇਹ ਪਹਿਲਾਂ ਸਕੂਲ ਗਿਆ ਵਾ ਸੀਗਾ ਬਈ, ਸਕੂਲ ਜਾ ਕੇ ਅਤੇ ਇਹ ਆ ਜਾਂਦਾ ਗਾ 2:20 'ਤੇ ਬੱਸ ਆ ਜਾਂਦੀ ਇਹਦੀ, ਅਤੇ ਉਸ ਤੋਂ ਬਾਅਦ 'ਚ ਇਹਨੇ ਇੱਕ ਘੰਟਾ ਆਰਾਮ ਕਰਿਆ ਹੈ ਨਾ, ਫੋਨ ਫਾਨ ਦੇਖਿਆ, ਅਤੇ ਹੁਣ ਇਹ ਕੱਪੜੇ ਪਾਉਣ ਲੱਗਿਆ ਗਾ, ਨਹਾ ਨਹੂ ਕੇ ਵਿਚਾਰਾ ਹੁਣ ਫਿਰ ਖੇਡਣ ਜਾਊਗਾ। ਊਂ ਤਾਂ ਆਪਾਂ ਮਤਲਬ ਵੀ ਜਵਾਕ ਹੱਥ ਨੇ ਨਹਾਉਂਦੇ ਹੁੰਦੇ ਆ ਨਾ ਖੇਡ ਖੂਡ ਕੇ, ਇਹ ਪਹਿਲਾਂ ਤਾਂ ਹੁਣ ਨਹਾ ਕੇ ਫਿਰ ਖੇਡਣ ਜਾਊ, ਸਕੂਲੋਂ ਆ ਕੇ ਨਹਾਉਂਦਾ ਇਹ ਘੰਟੇ ਕੁ ਬਾਅਦ 'ਚ, ਉਸ ਤੋਂ ਬਾਅਦ ਦੇ ਵਿੱਚ ਹੁਣ ਫਿਰ ਸ਼ਾਮ ਨੂੰ ਫਿਰ ਨਹਾਉਣਾ ਜਦੋਂ ਗੰਦਾ ਹੋ ਗਿਆ ਗਰਮੀ ਨਾਲ ਲਿਬੜ ਗਿਆ, ਹੁਣ ਨਹਾਉਂਦਾ ਨਹੀਂ ਸ਼ਾਮ ਨੂੰ, ਇਹਦਾ ਇਹ ਨਹੀਂ ਪਤਾ ਦਿਨ ਦੇ ਵਿੱਚ 2-4 ਵਾਰੀ ਨਹਾਵੇ, ਅਤੇ ਹੁਣ ਸ਼ਾਮ ਨੂੰ ਵੀ ਨਹਾਊਗਾ ਇਹ, ਇਹੋ ਜਿਹਾ ਬੰਦਾ ਬਈ ਸਾਡਾ ਇਹ। ਨਹਾ ਨਹੂ ਕੇ ਬਈ ਹੁਣ ਸੈਂਕਲੀ ਕੱਢ ਲਿਆ ਆ ਹੈ ਨਾ, ਅਤੇ ਹੁਣ ਸੈਂਕਲੀ ਤਾਂ ਹੁਣ ਗੇੜਾ ਧੁੱਪੇ ਥੋੜ੍ਹੀ ਦੇਣਾ, ਨਾ ਹੁਣ ਧੁੱਪੇ ਗੇੜਾ ਦੇਣਾ, ਹੁਣ ਇਹਨੇ ਇੱਥੇ ਗੇੜੇ ਦੇਣਾ ਜਿੰਨੇ ਮਰਜ਼ੀ ਦਵਾ ਲਓ ਧੁੱਪੇ, ਕੋਈ ਗਰਮੀ ਦਾ ਚੱਕਰ ਨਹੀਂ ਕੁਛ ਨਹੀਂ, ਪਤਾ ਨਹੀਂ ਅਸੀਂ ਧੁੱਪੇ ਤੁਰੇ ਫਿਰਦੇ ਆ, ਇਹਨਾਂ ਦੀ ਕੋਈ ਸਮਝ ਨਹੀਂ ਆਉਂਦੀ। ਲੈ ਆਹ ਦੇਖ ਲਓ, ਲੈ ਇੱਧਰ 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 ਇੱਧਰ, ਚੱਲ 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 ਹੌਲੀ ਹੌਲੀ ਹੌਲੀ, ਫਿਰ ਗਰਮੀ ਨਾ ਭੇਜ ਜਾਏਗਾ ਯਾਰ, ਹੌਲੀ ਲੈ ਇਹ ਬਾਈ ਐਂ ਕਰਦੇ ਆ, ਕੋਈ ਧੁੱਪ ਦਾ ਨਹੀਂ ਕੋਈ ਛਾਂ ਦਾ ਨਹੀਂ ਇਹਨਾਂ ਨੂੰ ਜਵਾਕਾਂ ਜਿਹਾ ਨੂੰ, ਫਿਰ ਜੋ ਗਰਮੀ ਲੱਗ ਜਾਂਦੀ ਆ ਫਿਰ ਇਹ ਚੀਕਾਂ ਮਾਰਦੇ ਆ, ਫਿਰ ਬੁਖਾਰ ਚੜ੍ਹਦਾ, ਫਿਰ ਦਵਾਈ ਵੀ ਨਹੀਂ ਲੈਂਦੇ ਹੈਗੇ ਡਾਕਟਰਾਂ ਤੋਂ। ਇਸ ਤਰ੍ਹਾਂ ਬਈ ਗੇੜੇ 'ਤੇ ਗੇੜਾ, ਗੇੜੇ 'ਤੇ ਜਿਹੜਾ ਬਸ ਧੁੱਪੇ ਹੁਣ 8-10 ਗੇੜੇ ਦੇ ਦੇਣੇ ਆ, ਫਿਰ ਗੇੜੇ ਦੇ ਕੇ ਬਸ ਫੇਰ ਇਹਨੇ ਉੱਥੇ ਸੈਂਕਲੀ ਫਿਰ ਖੜਾ ਦੇਣੀ ਆ, ਅਤੇ ਇੱਦਾਂ ਹੀ ਗੇੜੇ ਬਸ ਦੇਈ ਜਾਂਦੇ ਆ ਧੁੱਪੇ। ਇੱਕ ਸਾਡੇ ਹੋਰ ਆ ਨਿਕਾ ਜਿਹਾ ਜਵਾਕ, ਉਹਦਾ ਨਾਂ ਹੈਗਾ ਆਪਣੇ ਜੱਸੂ ਕਹਿ ਜਾਂਦੇ ਆ, ਅਤੇ ਉਹਦਾ ਜਸ਼ਨਪ੍ਰੀਤ ਉਹਦਾ ਨਾਂ, ਉਹ ਵੀ ਐਂ ਕਰਦਾ ਐਂ ਧੁੱਪੇ ਤੁਰੇ ਫਿਰਦੇ ਆ। ਅਤੇ ਚਲੋ ਠੀਕ ਆ ਜੀ, ਵੀਡੀਓ ਨੂੰ ਹੁਣ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਅਤੇ ਅਗਲੀ ਵੀਡੀਓ 'ਚ ਮਿਲਾਂਗੇ। ਹਾਂ ਇਹ ਪਤਾ ਨਹੀਂ ਕੀ ਕਹਿੰਦਾ ਹੁਣ, ਹਾਂ ਵੀਡੀਓ ਤਾਂ ਬਹੁਤ ਬਣ ਗਈ ਅਤੇ ਬਲੌਗ ਆਪਣਾ ਬਹੁਤ ਬਣ ਗਿਆ, ਅਤੇ ਫਿਰ ਨਵਾਂ ਫਿਰ ਤਿਆਰ ਕਰਾਂਗੇ ਬਲੌਗ, ਹੋਰ ਕੱਲ੍ਹ ਬੋਲੂ ਹੈ ਠੀਕ ਆ। ਆਹ ਬਹੁਤ ਹਾਂਜੀ, ਲਓ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਅਤੇ ਫਟਾਫਟ ਸ਼ੇਅਰ ਕਰ ਦਿਓ ਵੀਡੀਓ ਨੂੰ।